ਦੋਸਤੋ ਅੱਜ ਗੱਲ ਕਰਾਂਗੇ ਇਟਲੀ ਦਾ ਨੌਲਾ ਉਸਤਾ ਆਉਣ ਤੋਂ ਬਾਅਦ ਕਿਹੜੀਆਂ ਉਹ ਚੀਜ਼ਾਂ ਦਾ ਖਿਆਲ ਰੱਖਣਾ ਜਿੰਨਾ ਤੁਹਾਡਾ ਵੀਜ਼ਾ ਤੁਹਾਨੂੰ ਮਿਲੇਗਾ 101%। ਇਟਲੀ ਦਾ ਨੌਲਾ ਉਸਤਾ ਜਦੋਂ ਆਉਂਦਾ ਵਾ ਸਭ ਤੋਂ ਪਹਿਲਾਂ ਜਿਹੜੀ ਚੀਜ਼ ਤੁਸੀਂ ਨੋਟ ਕਰਨੀ ਆ, ਖੁਸ਼ੀ ਤਾਂ ਜ਼ਰੂਰ ਹੁੰਦੀ ਆ ਕਿ ਦੇਖੋ ਤੁਹਾਡਾ ਜਿਹੜਾ ਪਾਸਪੋਰਟ ਨੰਬਰ ਆ, ਨਾਮ ਆ, ਉਹ ਸਹੀ ਆ। ਕਈਆਂ ਦਾ ਜਿਹੜਾ ਨਾਮ ਆ ਪਾਸਪੋਰਟ ਤੇ ਫੋਰ ਐਗਜ਼ਾਮਪਲ ਕੱਲਾ ਮੋਹਿਤ ਆ ਤੇ ਸਰਨੇਮ ਤੇ ਵੀ ਮੋਹਿਤ ਹੀ ਲਿਖਿਆ ਹੋਣਾ, ਸੋ ਉਹ ਟੈਨਸ਼ਨ ਨਹੀਂ ਲੈਣੀ। ਬਾਕੀ ਤੁਸੀਂ ਆਪਣਾ ਸਾਰਾ ਚੈੱਕ ਕਰ ਲੈਣਾ, ਪਾਸਪੋਰਟ ਨੰਬਰ, ਨਾਮ, ਨਾਲ ਜਿਹੜਾ ਤੁਹਾਡੇ ਨੌਲੇ ਉਸਤੇ ਤੇ ਜਿਹੜੇ ਵਾਸਤੇ ਤੁਸੀਂ ਕੰਮ ਲਈ ਜਾ ਰਹੇ ਆ 9 ਮਹੀਨਿਆਂ ਦੇ ਜਾਂ ਸਾਲ ਲਈ ਉਹੀ ਆ, ਤੇ ਕੰਪਨੀ ਦਾ ਸਾਰਾ ਦੇਖ ਲੈਣ ਡਿਟੇਲ ਓਕੇ ਆ। ਉਸ ਤੋਂ ਬਾਅਦ ਜਿਹੜਾ ਤੁਸੀਂ ਕਨਫਰਮ ਕਰ ਸਕਦੇ ਕਿ ਨੌਲਾ ਉਸਤਾ ਜਿਹੜਾ ਸਹੀ ਆ, ਕਿਉਂਕਿ ਜੇ ਇਹ 'ਚ ਕੋਈ ਵੀ ਗਲਤੀ ਆ ਤੁਸੀਂ ਆਪਣੇ ਮਾਲਕ ਨਾਲ ਜਾਂ ਏਜੰਟ ਨਾਲ ਰਾਬਤਾ ਕਰਕੇ ਉਸ ਨੂੰ ਦੁਰਸਤ ਕਰਾਉਣਾ, ਗਲਤੀ ਨੂੰ ਜਲਦ ਤੋਂ ਜਲਦ। ਦੂਸਰੇ ਨੰਬਰ ਤੇ ਜਿਹੜੀ ਗੱਲ ਹੈ ਉਹ ਹੈਗੀ ਸੰਬੰਧ ਤੁਹਾਡੇ ਕੰਪਨੀ ਦੀ ਤੁਹਾਡੇ ਮਾਲਕ ਨਾਲ। ਇਟਲੀ ਜਿਹੜਾ ਤੁਹਾਡਾ ਮਾਲਕ ਆ, ਕੰਪਨੀ ਆ, ਉਸ ਨਾਲ ਰਾਬਤਾ ਕਰਕੇ ਤੁਸੀਂ ਆਪਣੇ ਏਜੰਟ ਦੇ ਜ਼ਰੀਏ ਜਾਂ ਮਾਲਕ ਤੋਂ ਸਿੱਧਾ ਪਹਿਲਾਂ ਲੈਣਾ ਵਾ ਜੌਬ ਕੰਟਰੈਕਟ, ਕਿਉਂਕਿ ਕੰਟਰੈਕਟ ਤੋਂ ਬਿਨਾਂ ਤੁਸੀਂ ਕੋਈ ਵੀ ਵੀਜ਼ਾ ਫਾਈਲ ਨਹੀਂ ਲਾ ਸਕਦੇ ਤੇ ਨਾ ਹੀ ਕੋਈ ਉਸ ਨੌਲੇ ਉਸਤੇ ਦੀ ਵੈਲਿਊ ਆ। ਜੌਬ ਕੰਟਰੈਕਟ ਜਿਹੜਾ ਫਾਈਨਲ ਹੋਏਗਾ ਤੁਹਾਡੇ ਤੇ ਮਾਲਕ ਦੇ ਸਾਈਨ ਦੇ, ਕੰਟਰੈਕਟੋ ਦੀ ਸਗੋਰ ਨੂੰ, ਉਹਦੇ ਬਿਹਾਫ ਤੇ ਤੁਹਾਡੀ ਗਾਂ TRC ਬਣਨੀ, ਉਹ ਲੈਣਾ, ਅੰਪਲਾਇਰ ਦੀ ID ਤੇ ਕੰਪਨੀ ਦੇ ਜਿਹੜੇ ਪੇਪਰ ਵਾ ਉਹ ਉਸ ਤੋਂ ਮੰਗਵਾ ਲੈਣੇ। ਨਾਲ ਨਾਲ ਜਿਹੜੇ ਨੌਲਾ ਉਸਤਾ ਵਾ ਉਹ PDF ਫਾਰਮੈਟ 'ਚ ਆਏਗਾ ਤੁਹਾਡੇ ਕੋਲ, ਤੇ ਉਹ ਵੀ ਨਾਲ ਜ਼ਰੂਰ ਮੰਗਾ ਲੈਣਾ। ਗਾਂਹ ਵਾਲੇ ਸਟੈਪ ਵਿੱਚ ਜਿਹੜੇ ਹੁੰਦੇ ਆ ਤੁਹਾਡੇ ਵੱਲੋਂ ਜਿਹੜੀ ਦਸਤਾਵੇਜ਼ ਕਾਰਵਾਈ ਚੱਲਣੀ ਹੈ। ਸੋ ਪਹਿਲਾਂ ਮੈਂ ਦੱਸ ਦੇਵਾਂ ਕਿ ਜਿਹੜਾ ਪਾਸਪੋਰਟ, ਕਈ ਕਹਿੰਦੇ ਮੇਰਾ 6 ਮਹੀਨੇ ਰਹਿ ਗਏ, 3 ਮਹੀਨੇ ਰਹਿ ਗਏ, ਤਾਂ ਇਟਲੀ ਜਿਹੜੀ ਇੰਡੀਅਨ ਜਿਹੜੀ ਕੌਂਸਲੇਟ ਆ, ਖਾਸ ਕਰਕੇ ਇੰਡੀਅਨ ਵਾਸਤੇ ਕਹਿ ਰਹੇ ਹਾਂ, ਪਾਕਿਸਤਾਨ ਵਾਸਤੇ ਨਹੀਂ। ਸੋ ਇੰਡੀਅਨ ਕੌਂਸਲੇਟ ਨੇ ਸਾਫ਼ ਕਿਹਾ ਸੀ ਪਾਸਪੋਰਟ ਰਿਨਿਊ ਨਹੀਂ ਕਰਾਂਗੇ 9 ਮਹੀਨੇ ਵਾਲਿਆਂ ਦੇ। ਸਾਲ ਵਾਲਿਆਂ ਦੇ ਇੱਦਾਂ ਹੋ ਸਕਦੇ ਕਿ ਆਪਣਾ ਵੀਜ਼ਾ ਐਕਸਟੈਂਸ਼ਨ ਕਰਾ ਕੇ ਕਿਸੇ ਨਾ ਕਿਸੇ ਜ਼ਰੀਏ ਲੈ ਲੂਗੇ, ਜਾਂ ਪਿੱਛੇ ਆ ਕੇ ਇੰਡੀਆ ਜਿਹੜਾ ਆਪਣਾ ਵੀਜ਼ਾ ਪਾਸਪੋਰਟ ਜਿਹੜਾ ਰਿਨਿਊ ਕਰਾ ਸਕਦੇ ਇਟਲੀ ਐਂਟਰ ਕਰਕੇ ਵਾਪਸ ਆ ਕੇ। ਪਰ 9 ਮਹੀਨਿਆਂ ਵਾਲਿਆਂ ਲਈ ਮੁਸ਼ਕਲ ਹੋ ਜਾਂਦਾ। ਸੋ ਇਸ ਕਰਕੇ ਪਾਸਪੋਰਟ ਜ਼ਰੂਰ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਦੇਖ ਲਓ ਕਿ ਕਿੰਨਾ ਵੈਲਿਡ ਆ। 2 ਸਾਲ ਹੈਗਾ, ਸਾਲ ਹੈਗਾ ਤਾਂ ਵੈਲ ਐਂਡ ਗੁੱਡ ਆ। BFS ਦੀ ਤੇ ਚੈੱਕਲਿਸਟ ਨਾਲ ਮੈਂ ਸਾਂਝੀ ਵੀ ਕਰ ਰਿਹਾ ਸਕਰੀਨ ਤੇ, ਉਸ ਮੁਤਲਕ ਹੀ ਪੇਪਰ ਲੱਗਣੇ ਆ। ਜਿਹੜੇ ਪਾਕਿਸਤਾਨ ਵਾਲੇ ਆ ਉਹ ਕਰਾਚੀ, ਲਾਹੌਰ ਵਿੱਚ BFS ਦੇ ਦਫ਼ਤਰ ਜਿਹੜੇ ਆ ਉੱਥੇ ਜਿਹੜੀ ਅਪਾਇੰਟਮੈਂਟ ਲੈ ਕੇ ਆਪਣੀ ਫਾਈਲ ਜਮ੍ਹਾਂ ਕਰਾ ਸਕਦੇ, ਤੇ ਇੰਡੀਆ ਵਾਲੇ ਜਿਹੜੇ ਆ ਨਿਊ ਦਿੱਲੀ, ਜਲੰਧਰ, ਚੰਡੀਗੜ੍ਹ, ਮੁੰਬਈ, ਜਿਹੜਾ ਵੀ ਉਹਨਾਂ ਨੂੰ ਲਾਗੇ ਲੱਗਦਾ ਉੱਥੇ ਕਰਾ ਸਕਦੇ ਆ। ਹੁਣ ਮੈਂ ਇਹ ਦੱਸ ਦੇਵਾਂ, ਜਿਹੜੇ ਜਲੰਧਰ ਵਾਲਿਆਂ ਦਾ ਵੀਜ਼ਾ ਸਕਸੈਸ ਰੇਟ ਜ਼ਿਆਦਾ ਵਾ, ਤੇ ਜਿਨ੍ਹਾਂ ਨੇ ਅਪਾਇੰਟਮੈਂਟ ਲੈ ਰਹੀਆਂ ਵਾ, ਇੱਕ ਦੋ ਜਾਣੇ ਆ ਜਿਨ੍ਹਾਂ ਨੂੰ ਸਿੱਧੇ ਤੌਰ ਤੇ ਕੋਸ਼ਿਸ਼ ਕਰਕੇ ਜਿਹੜੀ ਆ ਅਪਾਇੰਟਮੈਂਟ ਮਿਲ ਗਈ, ਪਰ ਜ਼ਿਆਦਾਤਰ 90% ਜਿਹੜੇ ਵੀਰ ਭੈਣ ਭਰਾ ਵਾ ਅਪਾਇੰਟਮੈਂਟ ਬੁੱਕ ਕਰਨ ਤੋਂ ਬਾਅਦ ਪੇਮੈਂਟ ਲਿੰਕ ਅਵੇਟਡ ਰਹਿੰਦਾ ਵਾ, ਜਨਰੇਟ ਨਹੀਂ ਹੁੰਦੀ। ਸੋ ਇਸ ਕਰਕੇ ਮੈਂ ਰਿਕਮੈਂਡ ਕਰੂੰਗਾ ਕਿਸੇ ਜਿਹੜਾ ਬੰਦਾ ਇਸ ਕੰਮ 'ਚ ਪਰਫੈਕਟ ਆ ਅਪਾਇੰਟਮੈਂਟ ਲੈਣ 'ਚ, ਤੁਸੀਂ ਉਸ ਨੂੰ ਰਾਬਤਾ ਕਰਕੇ ਜਿਹੜੀ ਅਪਾਇੰਟਮੈਂਟ ਲੈ ਲਓ, ਕਿਉਂਕਿ ਨੌਲਾ ਉਸਤਾ ਦੀ ਮਿਆਦ ਜਿਹੜੀ ਆ ਵੈਲਿਡ ਆ 6 ਮੰਥ ਲਈ ਹੁੰਦਾ। ਕਿਉਂਕਿ ਮਹੀਨਾ ਕੁ ਤੁਹਾਨੂੰ ਨੌਲਾ ਉਸਤਾ ਜਿਹੜਾ ਇਟਲੀ ਤੋਂ ਆਉਣ ਨੂੰ ਹੀ ਲੱਗ ਜਾਣਾ, ਤੇ ਉਸ ਤੋਂ ਬਾਅਦ ਬਚਣੇ 5 ਮਹੀਨੇ, ਤੇ ਉਹਦੇ ਵਿੱਚ ਤੁਹਾਨੂੰ ਅਪਾਇੰਟਮੈਂਟ ਵੀ ਲੈਣੀ ਆ ਤੇ ਫਾਈਲ ਵੀ ਜਮ੍ਹਾਂ ਕਰਾਉਣੀ ਆ। 6 ਮਹੀਨੇ ਬਾਅਦ ਜੇ ਵੈਲਿਡਿਟੀ ਲੰਘਦੀ ਆ ਤਾਂ ਨੌਲਾ ਉਸਤਾ ਤੁਹਾਡਾ ਖਤਮ ਹੋ ਜਾਂਦਾ ਤੇ ਤੁਹਾਨੂੰ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਸੋ ਇਹ ਚੀਜ਼ਾਂ ਦਾ ਖਾਸ ਖਿਆਲ ਰੱਖੋ। ਸੋ ਹੁਣ ਗੱਲ ਕਰਦੇ ਹਾਂ ਡਾਕੂਮੈਂਟ ਬਾਰੇ। ਡਾਕੂਮੈਂਟ ਤੁਹਾਡਾ ਵੈਲਿਡ ਪਾਸਪੋਰਟ ਮੈਂ ਤਾਂ ਜਿਵੇਂ ਰਿਕਮੈਂਡ ਕਰ ਰਿਹਾ ਸਾਲ 2 ਸਾਲ ਵੈਲਿਡ ਹੋਵੇ, ਪਰ 6 ਮਹੀਨੇ 3 ਮਹੀਨੇ ਵੈਲਿਡ ਆ ਤਾਂ ਵੀ ਵੀਜ਼ਾ ਲੱਗ ਜਾਏਗਾ, ਪਰ ਗਾਂਹ ਜਾ ਕੇ ਅਪਰੂਵਲ ਨਹੀਂ ਮਿਲਣੀ। ਇੰਡੀਅਨ ਜਿਹੜੇ ਕੌਂਸੂਲੇਟ ਨੇ ਖਾਸ ਕਰਕੇ ਕਿਹਾ ਸੀ ਪਾਸਪੋਰਟ ਰਿਨਿਊ ਨਹੀਂ ਕਰਾਂਗੇ ਜੇ ਐਕਸਪਾਇਰ ਹੋ ਜਾਂਦਾ। ਸੋ ਇਸ ਕਰਕੇ ਪਹਿਲਾਂ ਹੀ ਤਰਜੀਹ ਕਰੋ ਕਿ ਪਾਸਪੋਰਟ ਨਵਾਂ ਬਣਾ ਕੇ ਇਟਲੀ ਦੇ ਪੇਪਰਾਂ ਵੱਲ ਨੂੰ ਹੋਵੋ। ਤੇ ਅਕੋਮੋਡੇਸ਼ਨ ਜਿਹੜੇ ਪ੍ਰੂਫ, ਇਸ ਵਾਰ-ਵਾਰ ਜਿਹੜੀ ਪ੍ਰੋਬਲਮ ਆਉਂਦੀ ਹੈ ਖਾਸ ਕਰਕੇ ਮਾਲਕਾਂ ਵੱਲੋਂ, ਅਕੋਮੋਡੇਸ਼ਨ ਪ੍ਰੂਫ ਜਿਹੜੇ ਆ ਜਾਂ ਤਾਂ ਉਹ ਗਲਤ ਲਾ ਦਿੱਤੇ ਜਾਂਦੇ, ਜਾਂ ਅਕੋਮੋਡੇਸ਼ਨ ਪ੍ਰੂਫ ਜਿਹੜੇ ਉਹ ਵੈਲਿਡ ਨਹੀਂ ਹੁੰਦੇ। ਇਸ ਕਰਕੇ ਆਪਣਾ ਅਕੋਮੋਡੇਸ਼ਨ ਪ੍ਰੂਫ ਦਾ ਵੀ ਮਾਲਕ ਤੋਂ ਪ੍ਰੋਪਰ ਇੱਕ ਪੇਪਰ ਲਵੋ, ਕੰਟਰੈਕਟ ਦੀ ਸਗੋਰ ਨੂੰ, ਤੁਹਾਡਾ ਨੌਲਾ ਉਸਤਾ PDF, ਨਾਲ ਕੰਪਨੀ ਦੇ ਮਾਲਕ ਦੀ ID ਤੇ ਕੰਪਨੀ ਦੇ ਕਾਗਜ਼, ਨੈਸ਼ਨਲ ਡੀ ਜਿਹੜਾ ਫਾਰਮ ਲੱਗੇਗਾ BFS ਦੀ ਸਾਈਟ ਤੋਂ ਡਾਊਨਲੋਡ ਕਰ ਲੈਣਾ ਤੇ ਭਰ ਲੈਣਾ, ਤੇ ਨਾਲ ਉਹ ਲੱਗੇਗਾ। ਤੇ ਕਈ ਕੇਸਾਂ ਵਿੱਚ ਜਿਵੇਂ ਮੈਂ ਗੱਲ ਕੀਤੀ ਆ ਕਿ ਬਰਥ ਸਰਟੀਫਿਕੇਟ, PCC ਤੇ ਮੈਡੀਕਲ ਵੀ ਮੰਗ ਲੈਂਦੇ, ਪਰ ਉਹ ਰੀਅਰ ਕੇਸ ਆ, ਜਾਂ ਤੁਹਾਡਾ ਐਕਸਪੀਰੀਅੰਸ। ਤੇ ਇੰਟਰਵਿਊ 'ਚ ਕੋਈ ਖਾਸ ਗੱਲਬਾਤ ਨਹੀਂ ਹੁੰਦੀ। ਜੇ ਆਪਾਂ ਹੁਣ ਇੰਟਰਵਿਊ ਦੀ ਗੱਲ ਕਰੀਏ, ਇੰਟਰਵਿਊ ਸਿਰਫ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਮਾਲਕ ਕੌਣ ਆ, ਉਹਦਾ ਨਾਮ ਕੀ ਆ, ਕਿਹੜੀ ਕੰਪਨੀ ਆ, ਕਿਹੜੇ ਕੰਮ ਲਈ ਜਾ ਰਹੇ ਆ, ਕਿਹੜੇ ਪੇਪਰ ਭਰੇ ਆ, 9 ਵਾਲੇ ਕਿ ਸਾਲ ਵਾਲੇ, ਕਲਿੱਕ ਕਦੋਂ ਹੋਇਆ ਸੀ, ਇਹ ਕਾਮਨ ਜਿਹੜੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ।
ਕੰਟਰੈਕਟ ਵਿੱਚ ਕਿੰਨੀ ਸੈਲਰੀ ਹੈ, ਕਿੰਨੇ ਘੰਟੇ ਕੰਮ ਆ ਤੇ ਕਿਹੜੀ ਜਗ੍ਹਾ ਤੁਸੀਂ ਕੰਮ ਕਰਨਾ। ਸੋ ਜੇ ਤੁਹਾਨੂੰ ਇਹ ਬੇਸਿਕ ਚੀਜ਼ਾਂ ਵੀ ਨਹੀਂ ਪਤਾ ਹੁੰਦੀਆਂ, ਜੇ ਤੁਹਾਨੂੰ ਬਾਏ ਚਾਂਸ ਪੇਪਰ ਜਮ੍ਹਾਂ ਕਰਾਉਣ ਲੱਗੇ ਉੱਥੇ ਕਾਊਂਟਰ 'ਤੇ ਪੁੱਛ ਲੈਂਦੇ ਆ, ਜਾਂ ਤੁਹਾਨੂੰ ਕੋਈ ਅੰਬੈਸੀ ਨੂੰ ਡਾਊਟ ਹੁੰਦਾ ਵਾ ਤਾਂ ਤੁਹਾਨੂੰ ਉਹ ਸਪੈਸ਼ਲ ਇੰਟਰਵਿਊ ਲਈ ਕਾਲ ਕਰਦੀ ਹੈ ਜਾਂ ਬੁਲਾਉਂਦੀ ਹੈ, ਤਾਂ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ, ਜਿਹਦੇ ਬਿਹਾਫ 'ਤੇ ਤੁਸੀਂ ਵੀਜ਼ਾ ਜਿਹੜਾ ਵਾ ਆਪਣਾ 101% ਕਰ ਸਕਦੇ ਆ। ਜੇ ਕੋਈ ਕਹਿ ਦੇਵੇ ਮੇਰੀ ਹੁਣ ਅੰਬੈਸੀ ਵਿੱਚ ਪਹੁੰਚ ਵਾ ਜਾਂ ਮੈਂ ਵੀਜ਼ਾ ਲਗਵਾ ਦੂੰਗਾ, ਮੈਨੂੰ ਲੱਖ 1.5 ਲੱਖ ਜ਼ਿਆਦਾ ਦੇ ਦਿਓ, ਇੱਦਾਂ ਦਾ ਕੋਈ ਗੱਲਬਾਤ ਨਹੀਂ। ਪਹੁੰਚ ਕਿਸੇ ਦੀ ਨਹੀਂ ਹੁੰਦੀ, ਸਿਰਫ ਏਜੰਟ ਨੂੰ ਇੱਕ ਤਰੀਕਾ ਹੁੰਦਾ ਪੈਸੇ ਕਢਾਉਣ ਦਾ, ਸਾਡੀ ਮਜਬੂਰੀ ਦਾ ਫਾਇਦਾ ਜਿਹੜਾ ਉਠਾਉਂਦੇ ਆ। ਪਾਸਪੋਰਟ ਜਿਵੇਂ ਮੈਂ ਦੱਸਿਆ ਵਾਰ-ਵਾਰ ਕਹਿੰਦਾ, ਕਿਉਂਕਿ 2-3 ਜਾਣਿਆਂ ਨਾਲ ਇਵੇਂ ਹੋ ਚੁੱਕਿਆ ਵਾ। ਪਾਸਪੋਰਟ ਆਪਣਾ ਪਹਿਲਾਂ ਹੀ ਬਣਾਓ, ਜੇ ਵੀਜ਼ਾ ਲੱਗਣ ਤੋਂ ਨੌਲਾ ਉਸਤਾ ਜੇ ਤੁਸੀਂ ਲੈਣਾ ਵਾ, ਅਪਲਾਈ ਕਰਨ ਤੋਂ ਪਹਿਲਾਂ ਹੀ ਜਿਹੜਾ ਉਹ ਸਿਸਟਮ ਤਿਆਰ ਰੱਖੋ। ਇਹ ਨਾ ਹੋਵੇ ਨੌਲਾ ਉਸਤਾ ਆ ਜਾਵੇ, ਕਈਆਂ ਨੇ 1-2 ਨੇ ਪਾਸਪੋਰਟ ਨਵੇਂ ਬਣਾ ਲਏ ਤੇ ਫਿਰ ਉਹ ਮਾਲਕ ਨੂੰ ਭੇਜਣੇ ਪੈਂਦੇ ਤੇ ਉਹ ਕੰਮ ਜਿਹੜਾ ਪ੍ਰੋਸੈਸ ਲੰਮਾ ਹੋ ਜਾਂਦਾ। ਇਟਾਲੀਅਨ ਕੌਂਸਲੇਟ ਆ ਜਾਂ ਇਟਾਲੀਅਨ ਐਮਬੈਸੀ ਆ, ਉਹਨੇ ਸਾਫ਼-ਸਾਫ਼ ਕਿਹਾ ਜਿਹੜਾ ਪਾਸਪੋਰਟ ਜੇ ਨਵਾਂ ਬਣਦਾ ਤਾਂ ਤੁਹਾਡੇ ਵੀਜ਼ੇ ਫਾਈਲਿੰਗ 'ਤੇ ਇਹਦਾ ਪ੍ਰਭਾਵ ਇਫੈਕਟ ਪੈ ਸਕਦਾ ਵਾ, ਹੋ ਸਕਦਾ ਤੁਹਾਡੀ ਫਾਈਲ ਵੀ ਰਿਜੈਕਟ ਹੋ ਜਾਏ। ਸੋ ਜਿਹੜੇ ਡਾਕੂਮੈਂਟ ਆ ਪੂਰੇ ਕਰਕੇ ਭੇਜੋ। ਕੋਈ ਵੀ ਡਾਕੂਮੈਂਟ ਇੱਕ ਵੀ ਵਿੱਚੋਂ ਘੱਟਦਾ ਵਾ ਜਾਂ ਗਲਤ ਲੱਗ ਗਿਆ ਤਾਂ ਵੀ ਸਾਡੀ ਜਿਹੜੀ ਵੀਜ਼ਾ ਫਾਈਲਿੰਗ ਕੈਂਸਲ ਹੋ ਜਾਂਦੀ ਹੈ। ਸੋ ਕਈ ਵਾਰ ਬੰਦੇ ਕਹਿੰਦੇ ਸਾਡਾ ਕਲਿੱਕ ਟਾਈਮਿੰਗ ਵੀ ਸਹੀ ਸੀ, ਸਾਡਾ ਨੌਲਾ ਉਸਤਾ ਸਾਰੇ ਮਾਲਕ ਦੇ ਪੇਪਰ ਓਕੇ ਸੀ, ਵੀਜ਼ਾ ਨਹੀਂ ਲੱਗਾ। ਵੀਜ਼ਾ ਇਹਨਾਂ ਕਾਰਨਾਂ ਕਰਕੇ ਨਹੀਂ ਲੱਗਦਾ। ਸੋ ਇਹ ਜਾਣਕਾਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਲੋੜਵੰਦ ਤੱਕ ਪਹੁੰਚ ਸਕੇ। ਦੱਸਿਓ ਜਾਣਕਾਰੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।